हेलो बच्चों, इस एपिसोड विच तुसी कंपनी इज द फीचर्स अते कंपनी इज द टाइप्स बारे जानोगे। एक कंपनी कुछ बंदियां दी वॉलंटरी एसोसिएशन हुंदी है जिस विच ओ पैसे जां होर सामान दा योगदान करके एक कॉमन पर्पस दी प्राप्ति लई यतन करदे हन। इस दी क्रिएशन लॉ दे अकॉर्डिंग हुंदी है ਅਤੇ ਇਹ ਲਾਅ ਨਾਲ ਪਰਿਭਾਵਿਤ ਵੀ ਹੁੰਦੀ ਹੈ। ਇਹ ਇੱਕ ਇੰਡੀਵਿਜੁਅਲ ਵਾਂਗ ਇੱਕ ਵੱਖਰੀ ਲੀਗਲ ਐਂਟੀਟੀ ਹੁੰਦੀ ਹੈ ਜਿਸ ਦੀ ਕੋਈ ਫਿਜ਼ੀਕਲ ਐਗਜ਼ਿਸਟੈਂਸ ਨਹੀਂ ਹੁੰਦੀ ਹੈ। ਕੰਪਨੀ ਇੱਕ ਆਰਟੀਫਿਸ਼ੀਅਲ ਪਰਸਨ ਵਰਗੀ ਹੁੰਦੀ ਹੈ ਜੋ ਕਿ ਇੱਕ ਵੱਖਰੀ ਲੀਗਲ ਐਂਟੀਟੀ ਹੁੰਦੀ ਹੈ ਜਿਸ ਦੀ ਪਰਪੈਚੁਅਲ ਸਕਸੈਸ਼ਨ ਅਤੇ ਲਿਮਿਟਿਡ ਲਾਇਬਿਲਿਟੀ ਨਾਲ ਕਾਮਨ ਸੀਲ ਹੁੰਦੀ ਹੈ। ਕੰਪਨੀ ਦੀ ਕੈਪੀਟਲ ਨੂੰ ਛੋਟੇ ਛੋਟੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ ਜਿਨ੍ਹਾਂ ਨੂੰ ਸ਼ੇਅਰਸ ਆਖਦੇ ਹਨ। ਕੰਪਨੀਜ਼ ਦਾ ਕੰਮਕਾਜ ਕੰਪਨੀਜ਼ ਐਕਟ 1956 ਦੇ ਅਧੀਨ ਆਉਂਦਾ ਹੈ। ਇੰਡੀਅਨ ਕੰਪਨੀਜ਼ ਐਕਟ 1956 ਦੇ ਸੈਕਸ਼ਨ 3 ਦੇ ਅਨੁਸਾਰ ਅ ਕੰਪਨੀ ਮੀਨਸ ਅ ਕੰਪਨੀ ਫਾਰਮਡ ਐਂਡ ਰਜਿਸਟਰਡ ਅੰਡਰ ਦਿਸ ਐਕਟ ਅਕੋਰਡਿੰਗ ਟੂ ਕਲੋਜ਼ 2nd of section 3, existing companies means a company formed and registered under any of the previous company laws. Company da arth hai company jo ke is act de dwara banai ate register karai jaye. Section 3 de clause 2nd de anusar maujooda company da arth hai oh company jo ke ਕਿਸੇ ਪਿਛਲੇ ਕੰਪਨੀ ਲਾਜ ਦੇ ਅਨੁਸਾਰ ਬਣਾਈ ਅਤੇ ਰਜਿਸਟਰ ਕੀਤੀ ਗਈ ਹੋਵੇ। ਹੁਣ ਅਸੀਂ ਕੰਪਨੀ ਦੀ ਕੁਝ ਵਿਸ਼ੇਸ਼ਤਾਵਾਂ ਬਾਰੇ ਜਾਣਦੇ ਹਾਂ। ਇੱਕ ਕੰਪਨੀ ਦੀ ਮੁੱਖ ਵਿਸ਼ੇਸ਼ਤਾਵਾਂ ਕੁਝ ਇਸ ਤਰ੍ਹਾਂ ਹਨ: ਵੋਲੰਟਰੀ ਐਸੋਸੀਏਸ਼ਨ ਆਫ ਪਰਸਨਸ, ਆਰਟੀਫਿਸ਼ੀਅਲ ਲੀਗਲ ਪਰਸਨ, ਸੈਪਰੇਟ ਲੀਗਲ ਐਂਟੀਟੀ, ਪਰਪੈਚੁਅਲ ਸਕਸੈਸ਼ਨ, transferability of shares, common seal, incorporation, limited liability, separation of ownership and management, publication of accounts. ਆਓ ਹੁਣ ਅਸੀਂ ਇਹਨਾਂ ਬਾਰੇ ਵਿਸਤਾਰ ਵਿੱਚ ਪੜ੍ਹੀਏ। Voluntary association of persons, ਬੰਦਿਆਂ ਦਾ ਸਵੈਚਿਤ ਸੰਗਠਨ। ਇੱਕ ਕੰਪਨੀ ਕੁਝ ਬੰਦਿਆਂ ਦੀ ਵੋਲੰਟਰੀ ਐਸੋਸੀਏਸ਼ਨ ਹੁੰਦੀ ਹੈ ਜੋ ਕਿ ਇੱਕ ਕਾਮਨ ਮੋਟਿਵ ਲਈ ਕੰਮ ਕਰਦੀ ਹੈ। ਆਰਟੀਫਿਸ਼ੀਅਲ ਲੀਗਲ ਪਰਸਨ, ਬਣਾਵਟੀ ਕਾਨੂੰਨੀ ਬੰਦਾ। ਕੰਪਨੀ ਕਾਨੂੰਨ ਦੁਆਰਾ ਬਣਾਏ ਗਏ ਇੱਕ ਬਣਾਵਟੀ ਬੰਦੇ ਵਾਂਗ ਹੁੰਦੀ ਹੈ ਜਿਸ ਦਾ ਉਸਦੇ ਮੈਂਬਰਸ ਤੋਂ ਵੱਖਰਾ ਇੰਡੀਪੈਂਡੈਂਟ ਅਸਤਿਤਵ ਹੁੰਦਾ ਹੈ। ਆਮ ਬੰਦਿਆਂ ਵਾਂਗ ਇੱਕ ਕੰਪਨੀ ਦੀ ਆਪਣੀ ਪ੍ਰੋਪਰਟੀ, ਆਪਣੇ ਡੈਟਸ, ਬੋਰੋ ਮਨੀ, ਆਪਣੇ ਕੰਟਰੈਕਟਸ, ਆਪਣੀ ਦਾਅਵੇਦਾਰੀ ਅਤੇ ਕਿਸੇ ਹੋਰ 'ਤੇ ਮੁਕੱਦਮਾ ਕਰ ਸਕਣ ਦੀ ਸ਼ਮਤਾ ਹੁੰਦੀ ਹੈ। ਪਰ ਉਹ ਬੰਦਿਆਂ ਵਾਂਗ ਖਾ ਪੀ ਚੱਲ ਫਿਰ ਗੱਲਾਂ ਬਾਤਾਂ ਜਾਂ ਸਵਾਸ ਨਹੀਂ ਲੈ ਸਕਦੀ ਹੈ ਅਤੇ ਇਸ ਨੂੰ ਇੱਕ ਆਰਟੀਫਿਸ਼ੀਅਲ ਪਰਸਨ ਕਿਹਾ ਜਾ ਸਕਦਾ ਹੈ। ਪਰਪੈਚੁਅਲ ਸਕਸੈਸ਼ਨ, ਸਥਾਈ ਉੱਤਰ ਅਧਿਕਾਰਤਾ। ਇੱਕ ਕੰਪਨੀ ਪਰਮਾਨੈਂਟ ਐਗਜ਼ਿਸਟੈਂਸ ਰੱਖਦੀ ਹੈ। ਇਸ ਦੀ ਨਿਰੰਤਰਤਾ ਅਤੇ ਮੈਂਬਰਸ ਦੇ ਬਦਲਾਅ ਨਾਲ ਕੋਈ ਪ੍ਰਭਾਵ ਨਹੀਂ ਪੈਂਦਾ ਹੈ। ਸ਼ੇਅਰ ਹੋਲਡਰਸ ਆਉਂਦੇ ਜਾਂਦੇ ਰਹਿੰਦੇ ਹਨ।
पर कंपनी सदा ले चलती रहती है। ट्रांसफरेबिलिटी ऑफ शेयर्स, शेयर्स की स्थानांतरता कंपनी की कैपिटल नू कई भागों में वंडिया जाता है जिन्होंने शेयर्स कहते हैं। आम तौर पर कंपनी के शेयर्स उसके मैंबर्स विच आसानी नाल ट्रांसफर किए जा सकते हैं, पर प्राइवेट कंपनी के मामले में ट्रांसफरेबल ते रोक होती है। सेपरेट लीगल एंटिटी, वक्री कानूनी इकाई। अपने इनकॉर्पोरेशन के दिन तो ही एक कंपनी की अपने मैंबर्स तो वक्री पहचान बन जाती है। कानूनी तौर पर कारोबार अते उसके मालिक वक्री वक्री एंटिटीज होंदिया हन। कॉमन सीड, सांझी छाप। कंपनी एक आर्टिफिशियल पर्सन होन करके अपने बोर्ड ऑफ डायरेक्टर्स के द्वारा दूजी कंपनीज नाल इकरारनामे विच अपनी कॉमन सील द्वारा कॉन्ट्रैक्ट कर सकती है। कंपनी दी कॉमन सील एक ऑफिशियल सिग्नेचर दे बराबर होंदी है। इनकॉर्पोरेशन, संस्थापना। एक कंपनी उस दिन तो एग्जिस्टेंस विच आंदी है जिस दिन उसनु सर्टिफिकेट ऑफ इनकॉर्पोरेशन मिलता है अते कंपनी नु रजिस्ट्रार ऑफ द कंपनीज द्वारा इनकॉर्पोरेशन दे बिना नहीं बनाया जा सकता है। लिमिटेड लायबिलिटी, सीमित देनदारी। शेयरहोल्डर्स दी लायबिलिटी उना दे द्वारा खरीदे गए शेयर्स दे मूल तक ही सीमित हुंदी है। जे कंपनी उते कोई वड्डी लायबिलिटी आंदी है तां शेयरहोल्डर्स नू केवल उना द्वारा खरीदे गए शेयर्स दे अनपेड बैलेंस दे भुगतान दी देनदारी बनदी है। हालांकि अनलिमिटेड कंपनी दे शेयरहोल्डर्स दी अनलिमिटेड लायबिलिटी होंदी है। एक कंपनी लिमिटेड बाय गारंटी दे मेंबर्स दी लायबिलिटी गारंटेड अमाउंट तक ही सीमित होंदी है। सेपरेशन ऑफ ओनरशिप एंड मैनेजमेंट, मलकियत अते प्रबंधन विच अंतरता। कंपनी दे शेयरहोल्डर्स उस दे मालिक होंदे हन पर वो कंपनी दे मैनेजमेंट विच भाग लैण दी स्थिति विच नहीं होंदे हन, क्योंकि शेयरहोल्डर्स की संख्या ज़्यादा होंदी है अते वो बहुत दूर दूर तक फैले होंदे हन अते कंपनी दे डायरेक्टर्स जो कि शेयरहोल्डर्स द्वारा चुने गए होंदे हन कंपनी दे मैनेजमेंट दा कामकाज संभालदे हन अते कंपनी दी ओनरशिप अते मैनेजमेंट विच अंतर होंदा है। पब्लिकेशन ऑफ अकाउंट्स, खात्यां दा प्रकाशन। एक कंपनी नू अपना एनुअल स्टेटमेंट रजिस्ट्रार ऑफ कंपनीज नू हर फाइनेंशियल ईयर दे खत्म होने ते देना पैंदा है। आओ हुण असीं कंपनीज दी टाइप्स बारे जानिए। कंपनीज नू स्थापना, इनकॉर्पोरेशन, देनदारी, लायबिलिटी, मलकियत, ओनरशिप, नियंत्रण, कंट्रोल, राष्ट्रीयता, नेशनैलिटी अते मेंबरशिप दे आधार ते वर्गीकृत कीता जा सकता है। इनकॉर्पोरेशन दे आधार ते ए अगे वर्गीकृत कीतियां गईयां हन। अधिकृत कंपनियां यानी चार्टर्ड कंपनीज, कानूनी कंपनियां यानी स्टैट्यूटरी कंपनीज अते रजिस्टर्ड कंपनीज। चार्टर्ड कंपनीज की स्थापना किसी किंग जां हेड ऑफ द स्टेट दे रॉयल चार्टर जारी करन द्वारा होंदी है। इस चार्टर विच कंपनीज नू दित्ते गए राइट्स अते प्रिविलेजेस अते उसकी स्कोप अते ऑब्जेक्टिव्स भी परिभाषित होंदे हन। इस तरह की कंपनीज दे उदाहरण हन ईस्ट इंडिया कंपनी, द चार्टर्ड बैंक ऑफ इंडिया आदि। इस तरह की कंपनीज हुण किसी देश विच नहीं बनाई जांदियां हन। स्ट्रैटेजरी कंपनीज दी स्थापना पार्लियामेंट दे स्पेशल एक्ट जां स्टेट लेजिस्लेचर द्वारा होंदी है। इन्हां स्पेशल एक्ट्स विच कंपनीज दे ऑब्जेक्टिव्स, पावर्स, राइट्स अते रिस्पॉन्सिबिलिटीज परिभाषित होंदियां हन। आम तौर ते पब्लिक यूटिलिटी सर्विसेज देण वालियां कंपनीज दी स्थापना इस स्पेशल स्टैट्यू द्वारा होंदी है। ये कंपनीज लिमिटेड शब्द का प्रयोग कर सकदियां हन जां नहीं भी कर सकदियां हन।
ਉਦਾਹਰਣ ਲਈ ਰਿਜ਼ਰਵ ਬੈਂਕ ਆਫ ਇੰਡੀਆ, ਇੰਡਸਟਰੀਅਲ ਡਿਵੈਲਪਮੈਂਟ ਬੈਂਕ ਆਫ ਇੰਡੀਆ ਆਦਿ। ਰਜਿਸਟਰਡ ਕੰਪਨੀਜ਼ ਦੀ ਸਥਾਪਨਾ ਕੰਪਨੀਜ਼ ਐਕਟ ਵਿੱਚ ਕੀਤੇ ਗਏ ਪ੍ਰੋਵੀਜ਼ਨਸ ਅਨੁਸਾਰ ਹੁੰਦੀ ਹੈ। ਰਜਿਸਟਰਡ ਕੰਪਨੀਜ਼ ਨੂੰ ਲਿਮਿਟਿਡ ਬਾਏ ਸ਼ੇਅਰਸ, ਲਿਮਿਟਿਡ ਬਾਏ ਗਰੰਟੀ ਜਾਂ ਅਨਲਿਮਿਟਿਡ ਕੰਪਨੀਜ਼ ਬਣਾਇਆ ਜਾ ਸਕਦਾ ਹੈ। ਵਰਗੀਕਰਨ ਦਾ ਅਗਲਾ ਆਧਾਰ ਦੇਣਦਾਰੀ ਯਾਨੀ ਲਾਇਬਿਲਿਟੀ ਹੈ। ਲਾਇਬਿਲਿਟੀ ਦੇ ਆਧਾਰ 'ਤੇ ਇਹ ਵਰਗੀਕਰਨ ਨਿਮਨ ਹੈ। ਕੰਪਨੀਜ਼ ਲਿਮਿਟਿਡ ਬਾਏ ਸ਼ੇਅਰਸ, ਕੰਪਨੀਜ਼ ਲਿਮਿਟਿਡ ਬਾਏ ਗਰੰਟੀ ਐਂਡ ਅਨਲਿਮਿਟਿਡ ਕੰਪਨੀਜ਼। ਕੰਪਨੀਜ਼ ਲਿਮਿਟਿਡ ਬਾਏ ਸ਼ੇਅਰਸ ਉਹ ਕੰਪਨੀ ਹੁੰਦੀ ਹੈ ਜਿਸਦੀ ਕੁੱਲ ਸ਼ੇਅਰ ਕੈਪੀਟਲ ਨੂੰ ਇੱਕ ਸਪੈਸੀਫਾਈਡ ਨੰਬਰ ਆਫ ਸ਼ੇਅਰਸ ਵਿੱਚ ਵੰਡ ਕੇ ਰਜਿਸਟਰ ਕਰਾਇਆ ਜਾਂਦਾ ਹੈ। ਹਰ ਮੈਂਬਰ ਦੀ ਲਾਇਬਿਲਿਟੀ ਉਸਦੇ ਦੁਆਰਾ ਖਰੀਦੇ ਗਏ ਸ਼ੇਅਰਸ ਦੀ ਅਨਪੇਡ ਬੈਲੈਂਸ ਜੇ ਅਗਰ ਕੋਈ ਹੋਵੇ ਦੇ ਭੁਗਤਾਨ ਤੱਕ ਸੀਮਤ ਹੁੰਦੀ ਹੈ। ਕੰਪਨੀਜ਼ ਲਿਮਿਟਿਡ ਬਾਏ ਗਰੰਟੀ ਉਹ ਕੰਪਨੀਜ਼ ਹੁੰਦੀਆਂ ਹਨ ਜਿਨ੍ਹਾਂ ਦੇ ਮੈਂਬਰਸ ਦੀ ਲਾਇਬਿਲਿਟੀ ਮੈਮੋਰੈਂਡਮ ਵਿੱਚ ਦਿੱਤੀ ਗਈ ਗਰੰਟੀ ਤੱਕ ਸੀਮਿਤ ਹੁੰਦੀ ਹੈ। ਅਨਲਿਮਿਟਿਡ ਕੰਪਨੀਜ਼ ਉਹ ਕੰਪਨੀਜ਼ ਹੁੰਦੀਆਂ ਹਨ ਜਿਨ੍ਹਾਂ ਦੇ ਮੈਂਬਰਸ ਦੀ ਲਾਇਬਿਲਿਟੀ ਅਨਲਿਮਿਟਿਡ ਹੁੰਦੀ ਹੈ। ਅੱਜ ਕੱਲ੍ਹ ਇਹੋ ਜਿਹੀ ਕੋਈ ਕੰਪਨੀ ਨਹੀਂ ਬਣਾਈ ਜਾਂਦੀ ਹੈ। ਕੰਪਨੀਜ਼ ਦੇ ਵਰਗੀਕਰਨ ਦਾ ਤੀਜਾ ਆਧਾਰ ਮਲਕੀਅਤ ਯਾਨੀ ਓਨਰਸ਼ਿਪ ਹੈ। ਓਨਰਸ਼ਿਪ ਦੇ ਆਧਾਰ 'ਤੇ ਇਹ ਵਰਗ ਨਿਮਨ ਹਨ ਗਵਰਨਮੈਂਟ ਕੰਪਨੀਜ਼ ਅਤੇ ਨੋਨ ਗਵਰਨਮੈਂਟ ਕੰਪਨੀਜ਼। ਗਵਰਨਮੈਂਟ ਕੰਪਨੀ ਉਹ ਕੰਪਨੀ ਹੁੰਦੀ ਹੈ ਜਿਸ ਦੀ ਪੇਡ ਅਪ ਸ਼ੇਅਰ ਕੈਪੀਟਲ 'ਤੇ 50% ਦਾ ਯੋਗਦਾਨ ਸੈਂਟਰਲ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਜਾਂ ਦੋਨੋਂ ਦੁਆਰਾ ਜੁਆਇੰਟਲੀ ਹੋਏ। ਨੋਨ ਗਵਰਨਮੈਂਟ ਕੰਪਨੀ ਉਹ ਕੰਪਨੀ ਹੁੰਦੀ ਹੈ ਜੋ ਕਿ ਕੰਪਨੀਜ਼ ਐਕਟ ਦੇ ਹੇਠ ਗਵਰਨਮੈਂਟ ਕੰਪਨੀ ਤੋਂ ਵੱਖਰੀ ਰਜਿਸਟਰਡ ਹੋਈ ਹੋਵੇ। ਕੰਪਨੀਜ਼ ਦੇ ਵਰਗੀਕਰਨ ਦਾ ਚੌਥਾ ਆਧਾਰ ਨਿਯੰਤਰਣ ਯਾਨੀ ਕੰਟਰੋਲ ਹੈ। ਕੰਟਰੋਲ ਦੇ ਆਧਾਰ 'ਤੇ ਇਹ ਵਰਗ ਨਿਮਨ ਹਨ ਤਾਰਕ ਕੰਪਨੀਆਂ ਯਾਨੀ ਹੋਲਡਿੰਗ ਕੰਪਨੀਜ਼ ਅਤੇ ਸਹਾਇਕ ਕੰਪਨੀਆਂ ਯਾਨੀ ਸਬਸਿਡਰੀ ਕੰਪਨੀਜ਼। ਹੋਲਡਿੰਗ ਕੰਪਨੀਜ਼ ਉਹ ਕੰਪਨੀਜ਼ ਹੁੰਦੀਆਂ ਹਨ ਜਿਨ੍ਹਾਂ ਕੋਲ ਸ਼ੇਅਰ ਕੈਪੀਟਲ ਦੀ ਬਹੁਤਾਇਤ ਹੁੰਦੀ ਹੈ ਜਾਂ ਜਿਨ੍ਹਾਂ ਦਾ ਕੰਪਨੀ ਦੇ ਬੋਰਡ ਆਫ ਡਾਇਰੈਕਟਰਸ ਦੇ ਚੁਣਾਵ ਵਿੱਚ ਕੰਟਰੋਲ ਹੁੰਦਾ ਹੈ। ਸਬਸਿਡਰੀ ਕੰਪਨੀਜ਼ ਉਹ ਕੰਪਨੀਜ਼ ਹੁੰਦੀਆਂ ਹਨ ਜਿਨ੍ਹਾਂ ਦੀ ਸ਼ੇਅਰ ਕੈਪੀਟਲ ਦੂਜੀ ਕੰਪਨੀਜ਼ ਕੋਲ ਬਹੁਤਾਇਤ ਵਿੱਚ ਹੁੰਦੀ ਹੈ ਜਾਂ ਜੋ ਇਹਨਾਂ ਕੰਪਨੀਜ਼ ਦੇ ਬੋਰਡ ਆਫ ਡਾਇਰੈਕਟਰਸ ਨੂੰ ਕੰਟਰੋਲ ਕਰਦੀਆਂ ਹਨ। ਕੰਪਨੀਜ਼ ਦੇ ਵਰਗੀਕਰਨ ਦਾ ਪੰਜਵਾਂ ਆਧਾਰ ਰਾਸ਼ਟਰੀਅਤਾ ਨੈਸ਼ਨੈਲਿਟੀ ਹੈ। ਨੈਸ਼ਨੈਲਿਟੀ ਦੇ ਆਧਾਰ 'ਤੇ ਇਹ ਵਰਗ ਨਿਮਨ ਹਨ ਇੰਡੀਅਨ ਕੰਪਨੀਜ਼ ਅਤੇ ਫੋਰਨ ਕੰਪਨੀਜ਼। ਇੰਡੀਅਨ ਕੰਪਨੀ ਉਹ ਕੰਪਨੀ ਹੁੰਦੀ ਹੈ ਜੋ ਕਿ ਇੰਡੀਅਨ ਕੰਪਨੀਜ਼ ਐਕਟ 1956 ਦੇ ਅੰਤਰਗਤ ਬਣਾਈ ਜਾਂਦੀ ਹੈ। ਇਸ ਵਿੱਚ ਫੋਰਨ ਸ਼ੇਅਰ ਹੋਲਡਰਸ ਵੀ ਹੋ ਸਕਦੇ ਹਨ ਅਤੇ ਇਹਨਾਂ ਦਾ ਕੰਮਕਾਜ ਭਾਰਤ ਤੋਂ ਬਾਹਰ ਵੀ ਹੋ ਸਕਦਾ ਹੈ। ਦੂਜੇ ਪਾਸੇ ਫੋਰਨ ਕੰਪਨੀਜ਼ ਉਹ ਕੰਪਨੀਜ਼ ਹੁੰਦੀਆਂ ਹਨ ਜੋ ਕਿ ਭਾਰਤ ਤੋਂ ਬਾਹਰ ਬਣਾਈ ਜਾਂਦੀਆਂ ਹਨ ਅਤੇ ਜਿਨ੍ਹਾਂ ਦਾ ਕੰਮਕਾਜ ਭਾਰਤ ਵਿੱਚ ਵੀ ਹੋ ਸਕਦਾ ਹੈ। ਕੰਪਨੀਜ਼ ਦੇ ਵਰਗੀਕਰਨ ਦਾ ਛੇਵਾਂ ਆਧਾਰ ਮੈਂਬਰਸ਼ਿਪ ਹੈ। ਮੈਂਬਰਸ਼ਿਪ ਦੇ ਆਧਾਰ 'ਤੇ ਇਹ ਵਰਗ ਨਿਮਨ ਹਨ ਪ੍ਰਾਈਵੇਟ ਕੰਪਨੀਜ਼ ਅਤੇ ਪਬਲਿਕ ਕੰਪਨੀਜ਼। ਆਓ ਹੁਣ ਅਸੀਂ ਪ੍ਰਾਈਵੇਟ ਕੰਪਨੀਜ਼ ਅਤੇ ਪਬਲਿਕ ਕੰਪਨੀਜ਼ ਦਾ ਵਿਵਰਣ ਕਰਦੇ ਹਾਂ। ਪ੍ਰਾਈਵੇਟ ਕੰਪਨੀਜ਼ ਵਿੱਚ ਘੱਟ ਤੋਂ ਘੱਟ 2 ਮੈਂਬਰਸ ਹੁੰਦੇ ਹਨ ਪਰ ਸ਼ੇਅਰ ਹੋਲਡਰਸ ਦੀ ਮੈਕਸੀਮਮ ਲਿਮਿਟ 50 ਤੋਂ ਜ਼ਿਆਦਾ ਨਹੀਂ ਹੁੰਦੀ ਹੈ। ਇਹ ਜ਼ਿਆਦਾਤਰ ਫੈਮਿਲੀ ਅਫੇਅਰ ਹੁੰਦਾ ਹੈ। ਇਸ ਦੇ ਸ਼ੇਅਰ ਹੋਲਡਰਸ ਆਪਣੇ ਰਿਲੇਟਿਵਸ, ਫਰੈਂਡਸ ਜਾਂ ਬਿਜ਼ਨਸ ਐਸੋਸੀਏਟਸ ਹੀ ਹੁੰਦੇ ਹਨ। ਇਹਨਾਂ ਕੰਪਨੀਜ਼ ਦੇ ਨਾਮ ਵਿੱਚ ਪ੍ਰਾਈਵੇਟ ਲਿਮਿਟਿਡ ਸ਼ਬਦ ਲਿਖਣਾ ਜ਼ਰੂਰੀ ਹੁੰਦਾ ਹੈ। ਇੱਕ ਪ੍ਰਾਈਵੇਟ ਕੰਪਨੀ ਆਪਣੇ ਆਰਟੀਕਲਸ ਦੁਆਰਾ ਮੈਂਬਰਸ ਦੇ ਸ਼ੇਅਰਸ ਨੂੰ ਟ੍ਰਾਂਸਫਰ ਕਰਨ ਦੇ ਅਧਿਕਾਰ ਨੂੰ ਰੋਕ ਲਗਾਉਂਦੀ ਹੈ। ਮੈਂਬਰਸ ਦੀ ਸੰਖਿਆ ਨੂੰ 50 ਤੱਕ ਸੀਮਤ ਰੱਖਦੀ ਹੈ।
ਇਸ ਵਿੱਚ ਪਾਸਟ ਅਤੇ ਪ੍ਰੈਜ਼ੈਂਟ ਇੰਪਲੋਈਜ਼ ਦੀ ਸੰਖਿਆ ਨਹੀਂ ਗਿਣੀ ਜਾਂਦੀ ਹੈ ਅਤੇ ਜਨਤਾ ਨੂੰ ਉਸਦੇ ਸ਼ੇਅਰਸ ਜਾਂ ਡਿਬੈਂਚਰਸ ਲੈਣ ਤੋਂ ਰੁਕਦੀ ਹੈ। ਇੱਕ ਪ੍ਰਾਈਵੇਟ ਕੰਪਨੀ ਲਿਮਿਟਿਡ ਬਾਈ ਗਰੰਟੀ ਹੋ ਸਕਦੀ ਹੈ। ਕੋਈ ਵੀ ਪ੍ਰਾਈਵੇਟ ਕੰਪਨੀ ਅਨਲਿਮਿਟਿਡ ਲਾਇਬਿਲਿਟੀ ਵਾਲੀ ਨਹੀਂ ਹੋ ਸਕਦੀ ਹੈ। ਇੱਕ ਪ੍ਰਾਈਵੇਟ ਕੰਪਨੀ ਨੂੰ ਪਬਲਿਕ ਕੰਪਨੀ ਦੇ ਮੁਕਾਬਲੇ ਕੁਝ ਐਗਜ਼ੈਂਪਸ਼ਨਸ ਅਤੇ ਪ੍ਰਿਵਿਲੇਜਸ ਦਿੱਤੀਆਂ ਜਾਂਦੀਆਂ ਹਨ। ਕੁਝ ਪ੍ਰਿਵਿਲੇਜਸ ਨਿਮਨ ਹਨ। ਈਜ਼ ਆਫ ਫੋਰਮੇਸ਼ਨ, ਬਣਾਉਣ ਵਿੱਚ ਆਸਾਨੀ। ਪ੍ਰਾਈਵੇਟ ਕੰਪਨੀ ਦੀ ਸ਼ੁਰੂਆਤ ਕੇਵਲ 2 ਮੈਂਬਰਸ ਤੋਂ ਹੋ ਸਕਦੀ ਹੈ। ਪ੍ਰੋਸਪੈਕਟਸ ਨਾਟ ਰਿਕੁਆਇਰਡ, ਵਿਵਰਣ ਪੱਤਰ ਦੀ ਕੋਈ ਲੋੜ ਨਹੀਂ। ਇੱਕ ਪ੍ਰਾਈਵੇਟ ਕੰਪਨੀ ਨੂੰ ਰਜਿਸਟਰਾਰ ਆਫ ਕੰਪਨੀਜ਼ ਨੂੰ ਕਿਸੇ ਤਰ੍ਹਾਂ ਦੇ ਪ੍ਰੋਸਪੈਕਟਸ ਜਾਂ ਸਟੇਟਮੈਂਟ ਇਨ ਵਿਊ ਆਫ ਪ੍ਰੋਸਪੈਕਟਸ ਦੇਣ ਦੀ ਕੋਈ ਲੋੜ ਨਹੀਂ ਪੈਂਦੀ ਹੈ। ਅਲੋਟਮੈਂਟ ਆਫ ਸ਼ੇਅਰਸ, ਸ਼ੇਅਰਸ ਦਾ ਬਟਵਾਰਾ। ਇਸ ਤਰ੍ਹਾਂ ਦੀ ਕੰਪਨੀ ਵਿੱਚ ਪਬਲਿਕ ਕੰਪਨੀਜ਼ ਵਾਂਗ ਸ਼ੇਅਰਸ ਦੇ ਅਲੋਟਮੈਂਟ ਦੀ ਕੋਈ ਮੈਕਸੀਮਮ ਸਬਸਕ੍ਰਿਪਸ਼ਨ ਨਹੀਂ ਹੁੰਦੀ ਹੈ। ਇਹ ਸਿੱਧਾ ਹੀ ਸ਼ੇਅਰਸ ਦਾ ਅਲੋਟਮੈਂਟ ਕਰ ਸਕਦੀ ਹੈ। ਨੋ ਨੀਡ ਆਫ ਸਰਟੀਫਿਕੇਟ ਆਫ ਕਮੈਂਸਮੈਂਟ, ਕਾਰੋਬਾਰ ਦੀ ਸ਼ੁਰੂਆਤ ਕਰਨ ਲਈ ਪ੍ਰਮਾਣ ਪੱਤਰ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਦੀ ਕੰਪਨੀ ਕੇਵਲ ਸਰਟੀਫਿਕੇਟ ਆਫ ਇਨਕਾਰਪੋਰੇਸ਼ਨ ਪ੍ਰਾਪਤ ਕਰਨ 'ਤੇ ਆਪਣੇ ਕੰਮ ਦੀ ਸ਼ੁਰੂਆਤ ਕਰ ਸਕਦੀ ਹੈ। ਇਸ ਨੂੰ ਸਰਟੀਫਿਕੇਟ ਆਫ ਕਮੈਂਸਮੈਂਟ ਲੈਣ ਦੀ ਛੂਟ ਹੁੰਦੀ ਹੈ। ਨੰਬਰ ਆਫ ਡਾਇਰੈਕਟਰਸ, ਨਿਰਦੇਸ਼ਕਾਂ ਦੀ ਸੰਖਿਆ। ਪ੍ਰਾਈਵੇਟ ਕੰਪਨੀ ਦਾ ਕੰਮ 2 ਡਾਇਰੈਕਟਰਸ ਨਾਲ ਹੋ ਸਕਦਾ ਹੈ। ਨਿਊ ਸਟੈਟੂਟਰੀ ਮੀਟਿੰਗ ਰਿਕੁਆਇਰਡ, ਕਾਨੂੰਨੀ ਤੌਰ 'ਤੇ ਕਿਸੇ ਮੀਟਿੰਗ ਦੀ ਲੋੜ ਨਹੀਂ। ਇੱਕ ਪ੍ਰਾਈਵੇਟ ਕੰਪਨੀ ਨੂੰ ਕਿਸੇ ਤਰ੍ਹਾਂ ਦੀ ਮੀਟਿੰਗ ਰੱਖਣ ਜਾਂ ਰਿਪੋਰਟ ਦੇਣ ਦੀ ਕਾਨੂੰਨੀ ਤੌਰ 'ਤੇ ਕੋਈ ਲੋੜ ਨਹੀਂ ਪੈਂਦੀ ਹੈ। ਨਿਊ ਰਿਸਟ੍ਰਿਕਸ਼ਨ ਐਜ਼ ਰੇਜ਼ਿੰਗ ਆਫ ਫਰੈਸ਼ ਕੈਪੀਟਲ, ਨਵੀਂ ਪੂੰਜੀ ਜੁਟਾਉਣ 'ਤੇ ਕੋਈ ਰੋਕ ਨਹੀਂ। ਇਸ ਤਰ੍ਹਾਂ ਦੀ ਕੰਪਨੀਜ਼ ਅਤੇ ਨਵੇਂ ਸ਼ੇਅਰਸ ਨੂੰ ਆਪਣੇ ਐਗਜ਼ਿਸਟਿੰਗ ਸ਼ੇਅਰਹੋਲਡਰਸ ਨੂੰ ਵੰਡਣ ਲਈ ਪਬਲਿਕ ਕੰਪਨੀਜ਼ ਵਾਂਗ ਕੋਈ ਲੀਗਲ ਓਬਲੀਗੇਸ਼ਨ ਨਹੀਂ ਹੁੰਦੀ ਹੈ। ਇਹ ਕਿਸੇ ਵੀ ਪ੍ਰਕਾਰ ਦੇ ਸ਼ੇਅਰਸ ਕਿਸੇ ਵੀ ਤਰ੍ਹਾਂ ਇਸ਼ੂ ਕਰ ਸਕਦੀਆਂ ਹਨ। ਨੋ ਪ੍ਰੋਸੀਜਰਲ ਬਾਈਂਡਿੰਗ ਫੋਰ ਕਨਵੀਨਿੰਗ ਦ ਮੀਟਿੰਗ, ਮੀਟਿੰਗ ਰੱਖਣ ਦੀ ਕੋਈ ਕਿਰਿਆਤਮਕ ਬੰਦਿਸ਼ ਨਹੀਂ। ਇੱਕ ਪ੍ਰਾਈਵੇਟ ਕੰਪਨੀ ਨੂੰ ਕਿਸੇ ਤਰ੍ਹਾਂ ਦੀ ਮੀਟਿੰਗ ਰੱਖਣ ਦੀ ਪ੍ਰਕਿਰਿਆ ਦੀ ਛੂਟ ਹੁੰਦੀ ਹੈ, ਪਰ ਇਸ ਨੂੰ ਕੰਪਨੀ ਦੇ ਆਰਟੀਕਲਸ ਵਿੱਚ ਇਹ ਦੱਸਣਾ ਜ਼ਰੂਰੀ ਹੁੰਦਾ ਹੈ। ਨਿਊ ਰਿਸਟ੍ਰਿਕਸ਼ਨ ਆਫ ਕਿਊਰਮ, ਗਣਪੂਰਕ ਸੰਖਿਆ 'ਤੇ ਕੋਈ ਬੰਦਿਸ਼ ਨਹੀਂ। ਜੇ ਕਿਊਰਮ ਵੱਧ ਨਾ ਦਿੱਤੀ ਗਈ ਹੋਵੇ ਤਾਂ ਸ਼ੇਅਰਹੋਲਡਰਸ ਦੀ ਮੀਟਿੰਗ ਲਈ ਘੱਟ ਤੋਂ ਘੱਟ 2 ਬੰਦਿਆਂ ਦਾ ਮੌਜੂਦ ਹੋਣਾ ਜ਼ਰੂਰੀ ਹੁੰਦਾ ਹੈ। ਨਿਊ ਰਿਸਟ੍ਰਿਕਸ਼ਨ ਔਨ ਦ ਰੈਮਿਨਰੇਸ਼ਨ ਆਫ ਡਾਇਰੈਕਟਰਸ, ਨਿਰਦੇਸ਼ਕਾਂ ਦੇ ਮਿਹਨਤਾਨੇ 'ਤੇ ਕਿਸੇ ਵੀ ਪ੍ਰਕਾਰ ਦੀ ਬੰਦਿਸ਼ ਨਹੀਂ ਹੁੰਦੀ। ਇੱਕ ਪ੍ਰਾਈਵੇਟ ਕੰਪਨੀ ਵਿੱਚ ਡਾਇਰੈਕਟਰਸ, ਮੈਨੇਜਰਸ ਆਦਿ ਨੇ ਮਿਹਨਤਾਨੇ ਨੂੰ 11% ਤੋਂ ਵੱਧ ਵੀ ਰੱਖਿਆ ਜਾ ਸਕਦਾ ਹੈ, ਜੋ ਕਿ ਪਬਲਿਕ ਕੰਪਨੀਸ ਲਈ ਸਟੈਚੂਟਰੀ ਲਿਮਿਟ ਹੁੰਦੀ ਹੈ। ਨਿਊ ਰਿਸਟ੍ਰਿਕਸ਼ਨ ਔਨ ਇਨਵੈਸਟਮੈਂਟਸ, ਨਿਵੇਸ਼ 'ਤੇ ਕਿਸੇ ਵੀ ਪ੍ਰਕਾਰ ਦੀ ਬੰਦਿਸ਼ ਨਹੀਂ। ਇਸ ਤਰ੍ਹਾਂ ਦੀ ਕੰਪਨੀਜ਼ ਕਿਸੇ ਵੀ ਪ੍ਰਕਾਰ ਦੀ ਬੰਦਿਸ਼ ਤੋਂ ਬਿਨਾਂ ਇਨਵੈਸਟਮੈਂਟ ਕਰ ਸਕਦੀਆਂ ਹਨ। ਆਓ ਹੁਣ ਅਸੀਂ ਪਬਲਿਕ ਕੰਪਨੀਜ਼ ਬਾਰੇ ਜਾਣਦੇ ਹਾਂ। ਪ੍ਰਾਈਵੇਟ ਕੰਪਨੀਜ਼ ਨੂੰ ਛੱਡ ਕੇ ਹੋਰ ਸਾਰੀਆਂ ਕੰਪਨੀਜ਼ ਪਬਲਿਕ ਕੰਪਨੀਜ਼ ਕਹਿਲਾਉਂਦੀਆਂ ਹਨ। ਪਬਲਿਕ ਕੰਪਨੀਜ਼ ਦਾ ਅਰਥ ਹੈ ਉਹ ਕੰਪਨੀਜ਼ ਜਿਨ੍ਹਾਂ ਵਿੱਚ ਜਨਰਲ ਪਬਲਿਕ ਦੀ ਹਿੱਸੇਦਾਰੀ ਸਭ ਤੋਂ ਜ਼ਿਆਦਾ ਹੋਵੇ। ਪਬਲਿਕ ਕੰਪਨੀਜ਼ ਦੀ ਮੈਂਬਰਸ਼ਿਪ ਉਹਨਾਂ ਸਾਰੇ ਬੰਦਿਆਂ ਲਈ ਖੁੱਲ੍ਹੀ ਹੁੰਦੀ ਹੈ ਜੋ ਕਿ ਕਿਸੇ ਤਰ੍ਹਾਂ ਦਾ ਕੰਟਰੈਕਟ ਕਰ ਸਕਦੇ ਹੋਣ। ਇੰਡੀਅਨ ਕੰਪਨੀ ਸੈਕਟ ਦੇ ਅਨੁਸਾਰ ਇੱਕ ਪਬਲਿਕ ਕੰਪਨੀ ਵਿੱਚ ਘੱਟ ਤੋਂ ਘੱਟ 5 ਲੱਖ ਰੁਪਏ ਦੀ ਕੈਪੀਟਲ ਹੋਵੇ ਜਾਂ ਜਿੰਨੇ ਸਮੇਂ 'ਤੇ ਨਿਰਧਾਰਿਤ ਕੀਤੀ ਗਈ ਹੋਵੇ। ਘੱਟ ਤੋਂ ਘੱਟ 7 ਮੈਂਬਰਸ ਹੋਣ ਅਤੇ ਮੈਂਬਰਸ ਦੀ ਕੋਈ ਮੈਕਸੀਮਮ ਲਿਮਿਟ ਨਹੀਂ ਹੈ। ਸ਼ੇਅਰਸ ਦੇ ਟ੍ਰਾਂਸਫਰ 'ਤੇ ਕੋਈ ਬੰਦਿਸ਼ ਨਹੀਂ ਹੈ। ਪਬਲਿਕ ਨੂੰ ਸ਼ੇਅਰ ਕੈਪੀਟਲ ਜਾਂ ਪਬਲਿਕ ਡਿਪੋਜ਼ਿਟਸ ਵਿੱਚ ਸਬਸਕ੍ਰਿਪਸ਼ਨ 'ਤੇ ਕੋਈ ਪਾਬੰਦੀ ਨਹੀਂ ਹੈ।
ਪਬਲਿਕ ਕੰਪਨੀਆਂ ਨੂੰ ਜਨਤਾ ਨੂੰ ਸ਼ੇਅਰ ਖਰੀਦਣ ਲਈ ਇਨਵਾਈਟ ਕਰਨ ਲਈ ਪ੍ਰੋਸਪੈਕਟਸ ਇਸ਼ੂ ਕਰਨਾ ਜ਼ਰੂਰੀ ਹੁੰਦਾ ਹੈ। ਕੰਪਨੀ ਨੂੰ ਸ਼ੇਅਰਸ ਦਾ ਅਲੋਟਮੈਂਟ ਪ੍ਰੋਸਪੈਕਟਸ ਕੱਢਣ ਦੇ 120 ਦਿਨਾਂ ਦੇ ਅੰਦਰ ਕਰਨਾ ਹੁੰਦਾ ਹੈ। ਇੱਕ ਪਬਲਿਕ ਕੰਪਨੀ ਆਪਣੇ ਕੰਮ ਦੀ ਸ਼ੁਰੂਆਤ ਤਾਂ ਹੀ ਕਰ ਸਕਦੀ ਹੈ ਜਦੋਂ ਉਸਨੂੰ ਰਜਿਸਟਰਾਰ ਆਫ ਕੰਪਨੀਜ਼ ਕੋਲੋਂ ਸਰਟੀਫਿਕੇਟ ਆਫ ਕਮੈਂਸਮੈਂਟ ਮਿਲ ਜਾਂਦਾ ਹੈ। ਸ਼ੇਅਰ ਹੋਲਡਰਸ ਬਾਜ਼ਾਰ ਵਿੱਚ ਕੰਪਨੀ ਦੇ ਸ਼ੇਅਰਸ ਵੇਚਣ ਲਈ ਸੁਤੰਤਰ ਹੁੰਦੇ ਹਨ। ਆਓ ਹੁਣ ਅਸੀਂ ਪਬਲਿਕ ਕੰਪਨੀਜ਼ ਦੇ ਲਾਭਾਂ ਬਾਰੇ ਜਾਣੀਏ। ਇੱਕ ਪਬਲਿਕ ਕੰਪਨੀ ਨੂੰ ਨਿਮਨ ਲਾਭ ਹੁੰਦੇ ਹਨ: ਲਾਰਜ ਫੰਡਸ, ਲਿਮਿਟਿਡ ਲਾਇਬਿਲਿਟੀ, ਟ੍ਰਾਂਸਫਰੇਬਿਲਿਟੀ ਆਫ ਸ਼ੇਅਰਸ, ਡੈਮੋਕ੍ਰੈਟਿਕ ਮੈਨੇਜਮੈਂਟ, ਸਕੋਪ ਆਫ ਐਕਸਪੈਂਸ਼ਨ, ਪਬਲਿਕ ਕੌਨਫੀਡੈਂਸ, ਗਰੋਥ ਆਫ ਕੈਪੀਟਲ ਮਾਰਕੀਟ। ਲਾਰਜਰ ਫੰਡਸ, ਜ਼ਿਆਦਾ ਪੂੰਜੀ। ਇੱਕ ਪਬਲਿਕ ਕੰਪਨੀ ਜ਼ਿਆਦਾ ਫੰਡਸ ਇਕੱਠਾ ਕਰ ਸਕਦੀ ਹੈ ਕਿਉਂਕਿ ਉਹ ਸਾਰੇ ਦੇਸ਼ ਦੇ ਹਰ ਵਰਗ ਦੇ ਬੰਦਿਆਂ ਨੂੰ ਘੱਟ ਦਾਮ 'ਤੇ ਸ਼ੇਅਰ ਵੰਡਦੀ ਹੈ। ਪਬਲਿਕ ਕੰਪਨੀ ਦੀ ਕ੍ਰੈਡਿਟ ਸਟੈਂਡਿੰਗ ਵੀ ਪ੍ਰਾਈਵੇਟ ਕੰਪਨੀ ਤੋਂ ਬਿਹਤਰ ਹੁੰਦੀ ਹੈ। ਲਿਮਿਟਿਡ ਲਾਇਬਿਲਿਟੀ, ਸੀਮਤ ਦੇਣਦਾਰੀ। ਪਬਲਿਕ ਕੰਪਨੀ ਦੇ ਮੈਂਬਰਸ ਦੀ ਲਾਇਬਿਲਿਟੀ ਉਹਨਾਂ ਦੇ ਦੁਆਰਾ ਖਰੀਦੇ ਗਏ ਸ਼ੇਅਰਸ ਦੀ ਪੂੰਜੀ ਤੱਕ ਸੀਮਤ ਹੁੰਦੀ ਹੈ। ਟ੍ਰਾਂਸਫਰੇਬਿਲਿਟੀ ਆਫ ਸ਼ੇਅਰਸ, ਸ਼ੇਅਰਸ ਦਾ ਸਥਾਨਾਂਤਰਨ। ਇਹਨਾਂ ਕੰਪਨੀਜ਼ ਦੇ ਸ਼ੇਅਰ ਆਸਾਨੀ ਨਾਲ ਟ੍ਰਾਂਸਫਰ ਕੀਤੇ ਜਾ ਸਕਦੇ ਹਨ। ਇਸ ਨਾਲ ਇਨਵੈਸਟਰ ਦੀ ਸ਼ੇਅਰਸ ਵਿੱਚ ਇਨਵੈਸਟਮੈਂਟ ਦੀ ਰਕਮ ਦੀ ਲਿਕੁਇਡਿਟੀ ਬਣੀ ਰਹਿੰਦੀ ਹੈ ਅਤੇ ਇਨਵੈਸਟਰ ਨੂੰ ਇੱਕ ਕੰਪਨੀ ਨਾਲ ਬਣੇ ਰਹਿਣ ਦੀ ਬੰਦਿਸ਼ ਨਹੀਂ ਹੁੰਦੀ ਹੈ। ਡੈਮੋਕ੍ਰੈਟਿਕ ਮੈਨੇਜਮੈਂਟ, ਲੋਕਤਾਂਤਰਿਕ ਪ੍ਰਬੰਧਨ। ਇਹਨਾਂ ਕੰਪਨੀਜ਼ ਦਾ ਪ੍ਰਬੰਧਨ ਕੇਵਲ ਕੁਝ ਬੰਦਿਆਂ ਤੱਕ ਸੀਮਤ ਨਹੀਂ ਹੁੰਦਾ ਹੈ। ਸ਼ੇਅਰ ਹੋਲਡਰਸ ਕੰਪਨੀ ਦੇ ਡਾਇਰੈਕਟਰਸ ਦਾ ਚੁਣਾਵ ਕਰਦੇ ਹਨ ਅਤੇ ਕੰਪਨੀ ਦੇ ਮੈਨੇਜਮੈਂਟ ਤੇ ਜਨਰਲ ਮੀਟਿੰਗਸ ਦੁਆਰਾ ਕੰਟਰੋਲ ਰੱਖਦੇ ਹਨ। ਕੰਪਨੀਜ਼ ਐਕਟ ਹੇਠ ਕੰਪਨੀ ਮਾਈਨੋਰਿਟੀ ਸ਼ੇਅਰ ਹੋਲਡਰਸ ਦੀ ਓਪਰੇਸ਼ਨ ਅਤੇ ਮਿਸਮੈਨੇਜਮੈਂਟ ਤੋਂ ਪ੍ਰੋਟੈਕਸ਼ਨ ਕੀਤੀ ਜਾਂਦੀ ਹੈ ਅਤੇ ਪਬਲਿਕ ਕੰਪਨੀਜ਼ ਦਾ ਮੈਨੇਜਮੈਂਟ ਡੈਮੋਕ੍ਰੈਟਿਕ ਤਰੀਕੇ ਨਾਲ ਹੁੰਦਾ ਹੈ। ਸਕੋਪ ਆਫ ਐਕਸਪੈਂਸ਼ਨ, ਵਿਸਤਾਰ ਦੀ ਸੰਭਾਵਨਾ। ਕਾਰੋਬਾਰ ਦੇ ਵਿਸਤਾਰ ਲਈ ਨਵੇਂ ਸ਼ੇਅਰ ਕੱਢੇ ਜਾ ਸਕਦੇ ਹਨ। ਐਕਸਪਰਟਸ ਬੰਦਿਆਂ ਨੂੰ ਕਰਮਚਾਰੀਆਂ ਦੇ ਰੂਪ ਵਿੱਚ ਰੱਖਿਆ ਜਾ ਸਕਦਾ ਹੈ ਤਾਂ ਜੋ ਬਿਜ਼ਨਸ ਐਕਟੀਵਿਟੀਜ਼ ਦਾ ਵਿਸਤਾਰ ਕੀਤਾ ਜਾ ਸਕੇ ਅਤੇ ਲਾਰਜ ਸਕੇਲ 'ਤੇ ਕੰਮ ਕਾਜ ਕੀਤਾ ਜਾ ਸਕੇ। ਪਬਲਿਕ ਕੌਨਫੀਡੈਂਸ, ਜਨਤਾ ਦਾ ਭਰੋਸਾ। ਇੱਕ ਪਬਲਿਕ ਕੰਪਨੀ ਵਿੱਚ ਪਬਲਿਕ ਦਾ ਭਰੋਸਾ ਹੁੰਦਾ ਹੈ ਕਿਉਂਕਿ ਇਸ ਦੇ ਅਕਾਊਂਟਸ ਪਬਲਿਸ਼ਡ ਹੁੰਦੇ ਹਨ ਅਤੇ ਇਹ ਸਟੈਚੂਟਰੀ ਰੈਗੂਲੇਸ਼ਨ ਅਤੇ ਕੰਟਰੋਲ ਨਾਲ ਚੱਲਦੀ ਹੈ। ਪਬਲਿਕ ਕੰਪਨੀ ਦੇ ਸ਼ੇਅਰਸ ਦਾ ਸਟਾਕ ਐਕਸਚੇਂਜਸ ਵਿੱਚ ਕਾਰੋਬਾਰ ਕੀਤਾ ਜਾ ਸਕਦਾ ਹੈ। ਗਰੋਥ ਆਫ ਕੈਪੀਟਲ ਮਾਰਕੀਟ, ਪੂੰਜੀ ਬਾਜ਼ਾਰ ਵਿੱਚ ਬੜੋਤਰੀ। ਇੱਕ ਪਬਲਿਕ ਲਿਮਿਟਿਡ ਕੰਪਨੀ ਕੈਪੀਟਲ ਮਾਰਕੀਟ ਵਿੱਚ ਬੜੋਤਰੀ ਲਈ ਸਹਾਇਤਾ ਕਰਦੀ ਹੈ। ਪ੍ਰਾਇਮਰੀ ਅਤੇ ਸੈਕੰਡਰੀ ਮਾਰਕੀਟਸ ਪਬਲਿਕ ਕੰਪਨੀਜ਼ ਦੁਆਰਾ ਕੱਢੇ ਗਏ ਸ਼ੇਅਰਸ ਅਤੇ ਡਿਬੈਂਚਰਸ ਕਰਕੇ ਵਧਦੇ ਹਨ। ਪਬਲਿਕ ਕੰਪਨੀਜ਼ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਅਤੇ ਬੈਂਕਸ ਦੇ ਵਿਕਾਸ ਲਈ ਵੀ ਯੋਗਦਾਨ ਦਿੰਦੀਆਂ ਹਨ। ਜਿਸ ਤਰ੍ਹਾਂ ਇੱਕ ਸਿੱਕੇ ਦੇ ਦੋ ਪਾਸੇ ਹੁੰਦੇ ਹਨ, ਉਸੇ ਤਰ੍ਹਾਂ ਪਬਲਿਕ ਕੰਪਨੀਜ਼ ਨੂੰ ਕੁਝ ਲਾਭ ਅਤੇ ਇਹਨਾਂ ਦੀਆਂ ਕੁਝ ਸੀਮਾਵਾਂ ਵੀ ਹੁੰਦੀਆਂ ਹਨ ਜੋ ਕਿ ਨਿਮਨ ਹਨ: ਡਿਫੀਕਲਟੀ ਇਨ ਫੋਰਮੇਸ਼ਨ, ਡਿਲੇ ਇਨ ਡਿਸੀਜਨਸ, ਲੈਕ ਆਫ ਸੀਕ੍ਰੇਸੀ, ਲੀਗਲ ਫੋਰਮੈਲਿਟੀਜ਼, ਲੈਕ ਆਫ ਮੋਟੀਵੇਸ਼ਨ, ਅਨਹੈਲਦੀ ਸਪੈਕੂਲੇਸ਼ਨ। ਡਿਫੀਕਲਟੀ ਇਨ ਫੋਰਮੇਸ਼ਨ, ਬਣਾਵਟ ਵਿੱਚ ਮੁਸ਼ਕਲ। ਇੱਕ ਪਬਲਿਕ ਕੰਪਨੀ ਬਣਾਉਣਾ ਪ੍ਰਾਈਵੇਟ ਕੰਪਨੀ ਬਣਾਉਣ ਦੇ ਮੁਕਾਬਲੇ ਜ਼ਿਆਦਾ ਮੁਸ਼ਕਲ ਹੁੰਦਾ ਹੈ। ਇਸ ਦੇ ਲਈ ਇੱਕ ਪ੍ਰੋਸਪੈਕਟਸ ਕੱਢਣਾ ਪੈਂਦਾ ਹੈ ਅਤੇ ਉਸਨੂੰ ਰਜਿਸਟਰਾਰ ਆਫ ਕੰਪਨੀਜ਼ ਕੋਲ ਜਮ੍ਹਾਂ ਕਰਨਾ ਪੈਂਦਾ ਹੈ। ਸ਼ੇਅਰਸ ਦਾ ਅਲੋਟਮੈਂਟ ਵੀ ਲੀਗਲ ਗਾਈਡਲਾਈਨਸ ਅਨੁਸਾਰ ਕਰਨਾ ਪੈਂਦਾ ਹੈ। ਕੰਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਰਟੀਫਿਕੇਟ ਆਫ ਕਮੈਂਸਮੈਂਟ ਲੈਣਾ ਪੈਂਦਾ ਹੈ। ਡਿਲੇ ਇਨ ਡਿਸੀਜਨਸ, ਫੈਸਲੇ ਲੈਣ ਵਿੱਚ ਦੇਰੀ। ਇਹਨਾਂ ਕੰਪਨੀਜ਼ ਵਿੱਚ ਬੋਰਡ ਆਫ ਡਾਇਰੈਕਟਰਸ ਦੁਆਰਾ ਆਫੀਸ਼ੀਅਲਸ ਦੀ ਸਹਿਮਤੀ ਨਾਲ ਫੈਸਲੇ ਲਿੱਤੇ ਜਾਂਦੇ ਹਨ ਅਤੇ ਫੈਸਲੇ ਲੈਣ ਵਿੱਚ ਦੇਰੀ ਹੋ ਜਾਂਦੀ ਹੈ। ਲੈਕ ਆਫ ਸੀਕ੍ਰੇਸੀ, ਭੇਤ ਰੱਖਣ ਵਿੱਚ ਕਮੀ। ਇੱਕ ਪਬਲਿਕ ਕੰਪਨੀ ਨੂੰ ਰਜਿਸਟਰਾਰ ਆਫ ਕੰਪਨੀਜ਼ ਨੂੰ ਕਈ ਤਰ੍ਹਾਂ ਦੇ ਡਾਕੂਮੈਂਟਸ ਜਮ੍ਹਾਂ ਕਰਾਉਣੇ ਪੈਂਦੇ ਹਨ।
ਇਸ ਦੇ ਐਨੂਅਲ ਅਕਾਊਂਟਸ ਨੂੰ ਪਬਲਿਸ਼ਡ ਕਰਾਇਆ ਜਾਂਦਾ ਹੈ ਅਤੇ ਇਸ ਦੇ ਰਿਕਾਰਡਸ ਪਬਲਿਕ ਲਈ ਖੁੱਲ੍ਹੇ ਹੁੰਦੇ ਹਨ ਅਤੇ ਇਹਨਾਂ ਕੰਪਨੀਜ਼ ਦੇ ਬਿਜ਼ਨਸ ਸੀਕ੍ਰੇਟਸ ਸੁਰੱਖਿਅਤ ਰੱਖਣੇ ਕਠਿਨ ਹੁੰਦੇ ਹਨ। ਲੀਗਲ ਫਾਰਮੈਲਿਟੀਜ਼, ਕਾਨੂੰਨੀ ਉਪਚਾਰਿਕਤਾਵਾਂ। ਇੱਕ ਪਬਲਿਕ ਕੰਪਨੀ ਨੂੰ ਕਈ ਤਰ੍ਹਾਂ ਦੀ ਲੀਗਲ ਫਾਰਮੈਲਿਟੀਜ਼ ਦੀ ਪੂਰਤੀ ਕਰਨੀ ਪੈਂਦੀ ਹੈ। ਇਹਨਾਂ ਕੰਪਨੀਜ਼ ਵਿੱਚ ਐਕਸੈਸਿਵ ਗਵਰਨਮੈਂਟਲ ਕੰਟਰੋਲ ਹੁੰਦਾ ਹੈ ਜਿਸ ਨਾਲ ਇਹਨਾਂ ਕੰਪਨੀਜ਼ ਦੇ ਕੰਮਕਾਜ ਵਿੱਚ ਫਲੈਕਸੀਬਿਲਿਟੀ ਘੱਟ ਜਾਂਦੀ ਹੈ। ਲੈਕ ਆਫ ਮੋਟੀਵੇਸ਼ਨ, ਪ੍ਰੇਰਣਾ ਦੀ ਕਮੀ, ਕਿਉਂਕਿ ਇਹਨਾਂ ਕੰਪਨੀਜ਼ ਦੀ ਓਨਰਸ਼ਿਪ ਅਤੇ ਮੈਨੇਜਮੈਂਟ ਵੱਖਰੀ ਵੱਖਰੀ ਹੁੰਦੀ ਹੈ ਅਤੇ ਨੌਕਰੀ ਕਰ ਰਹੇ ਕਰਮਚਾਰੀਆਂ ਨੂੰ ਵੱਧ ਯਤਨ ਕਰਨ ਜਾਂ ਕੰਮਕਾਜ ਵਿੱਚ ਸੁਯੋਗਤਾ ਲਿਆਉਣ ਲਈ ਕੋਈ ਪ੍ਰੇਰਣਾ ਨਹੀਂ ਹੁੰਦੀ ਹੈ। ਇਹਨਾਂ ਵਿੱਚ ਸ਼ੇਅਰ ਹੋਲਡਰਸ, ਡਿਬੈਂਚਰ ਹੋਲਡਰਸ ਅਤੇ ਕੰਪਨੀ ਦੇ ਪ੍ਰਬੰਧਕਾਂ ਵਿੱਚ ਆਪਣੇ ਪਰਸਨਲ ਇੰਟਰਸਟ ਲਈ ਆਪਸੀ ਮਨਮੁਟਾਵ ਵੀ ਹੋ ਸਕਦਾ ਹੈ। ਸਪੈਕੂਲੇਸ਼ਨ ਜਾਂ ਗੈਂਬਲਿੰਗ, ਅਸਵਸਥ ਸੱਟੇਬਾਜ਼ੀ। ਪਬਲਿਕ ਕੰਪਨੀਜ਼ ਦੇ ਸ਼ੇਅਰ ਅਤੇ ਡਿਬੈਂਚਰਸ ਨੂੰ ਸ਼ੇਅਰ ਬਾਜ਼ਾਰ ਵਿੱਚ ਰੋਜ਼ ਖਰੀਦਿਆ ਅਤੇ ਵੇਚਿਆ ਜਾਂਦਾ ਹੈ। ਚਾਲਾਕ ਬੰਦੇ ਆਪਣੇ ਪ੍ਰਾਈਵੇਟ ਲਾਭ ਲਈ ਇਸ ਵਿੱਚ ਸੱਟੇਬਾਜ਼ੀ ਕਰ ਸਕਦੇ ਹਨ। ਇੱਕ ਹੋਰ ਜ਼ਰੂਰੀ ਪੁਆਇੰਟ ਇਹ ਹੈ ਕਿ ਪ੍ਰਾਈਵੇਟ ਕੰਪਨੀ ਵਿਚਾਰ ਅਧੀਨ ਪਬਲਿਕ ਕੰਪਨੀ ਨਿਮਨ ਸ਼ਰਤਾਂ ਤੇ ਹੁੰਦੀ ਹੈ। ਜਿੱਥੇ ਇੱਕ ਕੰਪਨੀ ਦੀ 25% ਜਾਂ ਉਸ ਤੋਂ ਵੱਧ ਦੀ ਸ਼ੇਅਰ ਪੂੰਜੀ ਕਿਸੇ ਹੋਰ ਕੰਪਨੀ ਕੋਲ ਹੋਵੇ, ਜਿੱਥੇ ਉਸ ਕੰਪਨੀ ਕੋਲ ਕਿਸੇ ਪਬਲਿਕ ਕੰਪਨੀ ਦੀ 25% ਜਾਂ ਉਸ ਤੋਂ ਵੱਧ ਦੀ ਸ਼ੇਅਰ ਪੂੰਜੀ ਹੋਵੇ, ਜਾਂ ਜਿੱਥੇ ਪਿਛਲੇ 3 ਸਾਲਾਂ ਤੋਂ ਸਾਲਾਨਾ ਔਸਤ ਕਾਰੋਬਾਰ 10 ਕਰੋੜ ਰੁਪਏ ਤੋਂ ਘੱਟ ਨਾ ਹੋਵੇ, ਜਾਂ ਜਿੱਥੇ ਕੰਪਨੀ ਦੇ ਮੈਂਬਰਸ ਨਿਰਦੇਸ਼ਕਾਂ ਅਤੇ ਰਿਸ਼ਤੇਦਾਰ ਨੂੰ ਛੱਡ ਕੇ ਜਨਤਾ ਤੋਂ ਪੂੰਜੀ ਜਮ੍ਹਾਂ ਕੀਤੀ ਜਾਂਦੀ ਹੈ। ਆਓ ਹੁਣ ਸੰਖੇਪ ਕਰੀਏ ਕਿ ਅਸੀਂ ਇਸ ਐਪੀਸੋਡ ਵਿੱਚ ਕੀ ਸਿੱਖਿਆ ਹੈ। ਕੰਪਨੀ ਇੱਕ ਆਰਟੀਫਿਸ਼ਲ ਪਰਸਨ ਵਰਗੀ ਹੁੰਦੀ ਹੈ ਜੋ ਕਿ ਇੱਕ ਵੱਖਰੀ ਲੀਗਲ ਐਂਟੀਟੀ ਹੁੰਦੀ ਹੈ ਜਿਸ ਦੀ ਪਰਪੈਚੁਅਲ ਸਕਸੈਸ਼ਨ ਅਤੇ ਲਿਮਿਟਿਡ ਲਾਇਬਿਲਿਟੀ ਨਾਲ ਕਾਮਨ ਸੀਲ ਹੁੰਦੀ ਹੈ। ਕੰਪਨੀ ਦੀ ਕੈਪੀਟਲ ਨੂੰ ਛੋਟੇ ਛੋਟੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ ਜਿਨ੍ਹਾਂ ਨੂੰ ਸ਼ੇਅਰਸ ਆਖਦੇ ਹਨ। ਕੰਪਨੀਜ਼ ਦਾ ਕੰਮਕਾਜ ਕੰਪਨੀਜ਼ ਐਕਟ 1956 ਦੇ ਅਧੀਨ ਆਉਂਦਾ ਹੈ। ਇੱਕ ਕੰਪਨੀ ਦੀ ਮੁੱਖ ਵਿਸ਼ੇਸ਼ਤਾਵਾਂ ਕੁਝ ਇਸ ਤਰ੍ਹਾਂ ਹਨ: ਵੋਲੰਟਰੀ ਐਸੋਸੀਏਸ਼ਨ ਆਫ ਪਰਸਨਸ, ਆਰਟੀਫਿਸ਼ਲ ਲੀਗਲ ਪਰਸਨ, ਸੈਪਰੇਟ ਲੀਗਲ ਐਂਟੀਟੀ, ਪਰਪੈਚੁਅਲ ਸਕਸੈਸ਼ਨ, ਟ੍ਰਾਂਸਫਰੇਬਿਲਿਟੀ ਆਫ ਸ਼ੇਅਰਸ, ਕਾਮਨ ਸੀਲ, ਇਨਕਾਰਪੋਰੇਸ਼ਨ, ਲਿਮਿਟਿਡ ਲਾਇਬਿਲਿਟੀ, ਸੈਪਰੇਸ਼ਨ ਆਫ ਓਨਰਸ਼ਿਪ ਐਂਡ ਮੈਨੇਜਮੈਂਟ, ਪਬਲੀਕੇਸ਼ਨ ਆਫ ਅਕਾਊਂਟਸ। ਕਾਰਪੋਰੇਸ਼ਨ ਦੇ ਆਧਾਰ ਤੇ ਇਹ ਅੱਗੇ ਵਰਗੀਕ੍ਰਿਤ ਕੀਤੀਆਂ ਗਈਆਂ ਹਨ: ਚਾਰਟਰਡ ਕੰਪਨੀਜ਼, ਸਟੈਟੂਟਰੀ ਕੰਪਨੀਜ਼ ਅਤੇ ਰਜਿਸਟਰਡ ਕੰਪਨੀਜ਼। ਲਾਇਬਿਲਿਟੀ ਦੇ ਆਧਾਰ ਤੇ ਇਹ ਵਰਗੀਕਰਨ ਨਿਮਨ ਹੈ: ਕੰਪਨੀਜ਼ ਲਿਮਿਟਿਡ ਬਾਏ ਸ਼ੇਅਰਸ, ਕੰਪਨੀਜ਼ ਲਿਮਿਟਿਡ ਬਾਏ ਗਰੰਟੀ ਐਂਡ ਅਨਲਿਮਿਟਿਡ ਕੰਪਨੀਜ਼। ਓਨਰਸ਼ਿਪ ਦੇ ਆਧਾਰ ਤੇ ਇਹ ਵਰਗ ਨਿਮਨ ਹਨ: ਗਵਰਨਮੈਂਟ ਕੰਪਨੀਜ਼ ਅਤੇ ਨੋਨ ਗਵਰਨਮੈਂਟ ਕੰਪਨੀਜ਼। ਕੰਟਰੋਲ ਦੇ ਆਧਾਰ ਤੇ ਇਹ ਵਰਗ ਨਿਮਨ ਹਨ: ਹੋਲਡਿੰਗ ਕੰਪਨੀਜ਼ ਅਤੇ ਸਬਸਿਡਰੀ ਕੰਪਨੀਜ਼। ਨੈਸ਼ਨੈਲਿਟੀ ਦੇ ਆਧਾਰ ਤੇ ਇਹ ਵਰਗ ਨਿਮਨ ਹਨ: ਇੰਡੀਅਨ ਕੰਪਨੀਜ਼ ਅਤੇ ਫੋਰਨ ਕੰਪਨੀਜ਼। ਮੈਂਬਰਸ਼ਿਪ ਦੇ ਆਧਾਰ ਤੇ ਇਹ ਵਰਗ ਨਿਮਨ ਹਨ: ਪ੍ਰਾਈਵੇਟ ਕੰਪਨੀਜ਼ ਅਤੇ ਪਬਲਿਕ ਕੰਪਨੀਜ਼। ਪ੍ਰਾਈਵੇਟ ਕੰਪਨੀਜ਼ ਵਿੱਚ ਘੱਟ ਤੋਂ ਘੱਟ 2 ਮੈਂਬਰਸ ਹੁੰਦੇ ਹਨ, ਪਰ ਸ਼ੇਅਰ ਹੋਲਡਰਸ ਦੀ ਮੈਕਸੀਮਮ ਲਿਮਿਟ 50 ਤੋਂ ਜ਼ਿਆਦਾ ਨਹੀਂ ਹੁੰਦੀ ਹੈ। ਇਹਨਾਂ ਕੰਪਨੀਜ਼ ਦੇ ਨਾਮ ਵਿੱਚ ਪ੍ਰਾਈਵੇਟ ਲਿਮਿਟਿਡ ਸ਼ਬਦ ਲਿਖਣਾ ਜ਼ਰੂਰੀ ਹੁੰਦਾ ਹੈ। ਇੱਕ ਪ੍ਰਾਈਵੇਟ ਕੰਪਨੀ ਆਪਣੇ ਆਰਟੀਕਲਸ ਦੁਆਰਾ ਮੈਂਬਰਸ ਦੇ ਸ਼ੇਅਰਸ ਨੂੰ ਟ੍ਰਾਂਸਫਰ ਕਰਨ ਦੇ ਅਧਿਕਾਰ ਨੂੰ ਰੋਕ ਲਗਾਉਂਦੀ ਹੈ, ਮੈਂਬਰਸ ਦੀ ਸੰਖਿਆ ਨੂੰ 50 ਤੱਕ ਸੀਮਿਤ ਰੱਖਦੀ ਹੈ। ਇਸ ਵਿੱਚ ਪਾਸਟ ਅਤੇ ਪ੍ਰੈਜ਼ੈਂਟ ਇੰਪਲੋਈਜ਼ ਦੀ ਸੰਖਿਆ
ਨਹੀਂ ਗਿਣੀ ਜਾਂਦੀ ਹੈ ਅਤੇ ਜਨਤਾ ਨੂੰ ਉਸਦੇ ਸ਼ੇਅਰਸ ਜਾਂ ਡਿਬੈਂਚਰਸ ਲੈਣ ਤੋਂ ਰੋਕਦੀ ਹੈ। ਇੱਕ ਪ੍ਰਾਈਵੇਟ ਕੰਪਨੀ ਨੂੰ ਪਬਲਿਕ ਕੰਪਨੀ ਦੇ ਮੁਕਾਬਲੇ ਕੁਝ ਐਗਜ਼ੈਂਪਸ਼ਨਸ ਅਤੇ ਪ੍ਰਿਵਿਲੇਜਸ ਦਿੱਤੀਆਂ ਜਾਂਦੀਆਂ ਹਨ। ਕੁਝ ਪ੍ਰਿਵਿਲੇਜਸ ਨਿਮਨ ਹਨ: ਈਜ਼ ਆਫ ਫੋਰਮੇਸ਼ਨ, ਪ੍ਰੋਸਪੈਕਟਸ ਨਾਟ ਰਿਕੁਆਇਰਡ, ਅਲੋਟਮੈਂਟ ਆਫ ਸ਼ੇਅਰਸ, ਨੰਬਰ ਆਫ ਮੈਂਬਰਸ, ਨਿਊ ਸਟੈਟੂਟਰੀ ਮੀਟਿੰਗ ਰਿਕੁਆਇਰਡ, ਨੋ ਰਿਸਟ੍ਰਿਕਸ਼ਨ ਐਸ ਰੇਜ਼ਿੰਗ ਆਫ ਫਰੈਸ਼ ਕੈਪੀਟਲ, ਨੋ ਪ੍ਰੋਸੀਜਰਲ ਬਾਇੰਡਿੰਗ ਫੋਰ ਕਨਵੀਨਿੰਗ ਦ ਮੀਟਿੰਗ, ਨੋ ਰਿਸਟ੍ਰਿਕਸ਼ਨ ਆਫ ਕਿਊਰਮ, ਨੋ ਰਿਸਟ੍ਰਿਕਸ਼ਨ ਔਨ ਦ ਰੈਮਿਨਰੇਸ਼ਨ ਆਫ ਡਾਇਰੈਕਟਰਸ, ਨੋ ਰਿਸਟ੍ਰਿਕਸ਼ਨ ਔਨ ਇਨਵੈਸਟਮੈਂਟਸ। ਇੰਡੀਅਨ ਕੰਪਨੀਜ਼ ਐਕਟ ਦੇ ਅਨੁਸਾਰ ਇੱਕ ਪਬਲਿਕ ਕੰਪਨੀ ਵਿੱਚ ਘੱਟ ਤੋਂ ਘੱਟ 5 ਲੱਖ ਰੁਪਏ ਦੀ ਕੈਪੀਟਲ ਹੋਵੇ ਜਾਂ ਜਿੰਨੇ ਸਮੇਂ 'ਤੇ ਨਿਰਧਾਰਿਤ ਕੀਤੀ ਗਈ ਹੋਵੇ, ਘੱਟ ਤੋਂ ਘੱਟ 7 ਮੈਂਬਰਸ ਹੋਣ ਅਤੇ ਮੈਂਬਰਸ ਦੀ ਕੋਈ ਮੈਕਸੀਮਮ ਲਿਮਿਟ ਨਹੀਂ ਹੈ। ਸ਼ੇਅਰਸ ਦੇ ਟ੍ਰਾਂਸਫਰ 'ਤੇ ਕੋਈ ਬੰਦਿਸ਼ ਨਹੀਂ ਹੈ। ਪਬਲਿਕ ਨੂੰ ਸ਼ੇਅਰ ਕੈਪੀਟਲ ਜਾਂ ਪਬਲਿਕ ਡਿਪੋਜ਼ਿਟਸ ਵਿੱਚ ਸਬਸਕ੍ਰਿਪਸ਼ਨ 'ਤੇ ਕੋਈ ਪਾਬੰਦੀ ਨਹੀਂ ਹੈ। ਪਬਲਿਕ ਕੰਪਨੀਜ਼ ਦੇ ਲਾਭ: ਜ਼ਿਆਦਾ ਪੂੰਜੀ, ਸੀਮਤ ਦੇਣਦਾਰੀ, ਸ਼ੇਅਰਸ ਦਾ ਸਥਾਨਾਂਤਰਣ, ਲੋਕਤਾਂਤਰਿਕ ਪ੍ਰਬੰਧਨ, ਵਿਸਤਾਰ ਦੀ ਸੰਭਾਵਨਾ, ਜਨਤਾ ਦਾ ਭਰੋਸਾ, ਪੂੰਜੀ ਬਾਜ਼ਾਰ ਵਿੱਚ ਬੜੋਤਰੀ। ਪਬਲਿਕ ਕੰਪਨੀਜ਼ ਦੀ ਸੀਮਾਵਾਂ: ਬਣਾਵਟ ਵਿੱਚ ਮੁਸ਼ਕਲ, ਫੈਸਲੇ ਲੈਣ ਵਿੱਚ ਦੇਰੀ, ਵੇਤ ਰੱਖਣ ਵਿੱਚ ਕਮੀ, ਕਾਨੂੰਨੀ ਉਪਚਾਰਿਕਤਾਵਾਂ, ਪ੍ਰੇਰਣਾ ਦੀ ਕਮੀ, ਅਸਵਸਥ ਸੱਟੇਬਾਜ਼ੀ। ਪ੍ਰਾਈਵੇਟ ਕੰਪਨੀ ਇੱਕ ਡੀਮਡ ਪਬਲਿਕ ਕੰਪਨੀ ਨਿਮਨ ਸ਼ਰਤਾਂ 'ਤੇ ਹੁੰਦੀ ਹੈ, ਜਿੱਥੇ ਇੱਕ ਕੰਪਨੀ ਦੀ 25% ਜਾਂ ਉਸ ਤੋਂ ਵੱਧ ਦੀ ਸ਼ੇਅਰ ਪੂੰਜੀ ਕਿਸੇ ਹੋਰ ਕੰਪਨੀ ਕੋਲ ਹੋਵੇ, ਜਿੱਥੇ ਉਸ ਕੰਪਨੀ ਕੋਲ ਕਿਸੇ ਪਬਲਿਕ ਕੰਪਨੀ ਦੀ 25% ਜਾਂ ਉਸ ਤੋਂ ਵੱਧ ਦੀ ਸ਼ੇਅਰ ਪੂੰਜੀ ਹੋਵੇ, ਜਾਂ ਜਿੱਥੇ ਪਿਛਲੇ 3 ਸਾਲਾਂ ਤੋਂ ਸਾਲਾਨਾ ਔਸਤ ਕਾਰੋਬਾਰ 10 ਕਰੋੜ ਰੁਪਏ ਤੋਂ ਘੱਟ ਨਾ ਹੋਵੇ, ਜਾਂ ਜਿੱਥੇ ਕੰਪਨੀ ਦੇ ਮੈਂਬਰਸ ਨਿਰਦੇਸ਼ਕਾਂ ਅਤੇ ਰਿਸ਼ਤੇਦਾਰ ਨੂੰ ਛੱਡ ਕੇ ਜਨਤਾ ਤੋਂ ਪੂੰਜੀ ਜਮ੍ਹਾਂ ਕੀਤੀ ਜਾਂਦੀ ਹੈ। ਇਸ ਐਪੀਸੋਡ ਵਿੱਚ ਅਸੀਂ ਕੰਪਨੀ, ਇਸ ਦੇ ਫੀਚਰਸ ਅਤੇ ਕੰਪਨੀਜ਼ ਦੀ ਟਾਈਪਸ ਬਾਰੇ ਸਿੱਖਿਆ ਹੈ। ਉਮੀਦ ਕਰਦੀ ਹਾਂ ਤੁਹਾਨੂੰ ਐਪੀਸੋਡ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।